ਕਾਲ ਹੈਲੋ ਨਮਸਤੇ ਤੇ ਮੈਂ ਤੁਹਾਡਾ ਨਿੱਕਾ ਸਵਾਗਤ ਕਰਦਾ ਜੀ ਆਪਣੇ ਚੈਨਲ 'ਚ ਹੱਥ ਜੋੜ ਕੇ ਜੀ ਤੁਹਾਡੀ ਧੰਨਵਾਦ ਆ ਜੋ ਤੁਸੀਂ ਵੀਡੀਓ ਦੇਖਦੇ ਹੋ ਜੀ ਅਤੇ ਅੱਜ ਆਪਣੇ ਇੱਥੇ ਵੱਜ ਗਏ ਨੇ ਜੀ 7:45 ਮਤਲਬ ਕਿ 7:45 ਹੋ ਗਏ ਨੇ ਅਤੇ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਮੇਰੀ ਜਾਕਟ ਤੋਂ ਕਿ ਇੱਥੇ ਅੱਜ ਠੰਡ ਪੈ ਗਈ ਹੈ ਜੀ ਅਤੇ ਮੌਸਮ ਦਾ ਇੱਥੇ ਕੋਈ ਪਤਾ ਨਹੀਂ ਕਿ ਕਿਸ ਟਾਈਮ ਚੇਂਜ ਹੋ ਜਾਣਾ ਜੀ ਅਤੇ ਪਰ ਜਿਸ ਹਿਸਾਬ ਨਾਲ ਅੱਜ ਇੱਥੇ ਇੱਕਦਮ ਮੌਸਮ ਚੇਂਜ ਹੋਇਆ ਅਤੇ ਮੈਂ ਹੀ ਕਹਿ ਸਕਦਾ ਕਿ ਇਸ ਵਾਰ ਠੰਡ ਬਹੁਤ ਜ਼ਿਆਦਾ ਪਏਗੀ ਗਰਮੀ 'ਚ ਇਹ ਤਾਂ ਜਿਵੇਂ ਖ਼ਬਰਾਂ ਦਿੰਦੇ ਉੱਦਣ ਨਹੀਂ ਲੱਗ ਗਿਆ ਅਤੇ ਆਪਣਾ ਇਹੀ ਆ ਕਿ ਹੁਣ ਆਪਾਂ ਅੱਜ ਫਿਰ ਜਾਣਾ ਹੈ ਡਾਕਟਰ ਦੇ ਦੰਦਾਂ ਦੇ ਡਾਕਟਰ ਦੇ ਅਤੇ ਦੇਖਦੇ ਹਾਂ ਅੱਜ ਕਰਦਾ ਹੈ ਨਹੀਂ ਅਤੇ ਬਾਕੀ ਕੋਈ ਲੰਘ ਗਿਆ ਜੀ ਸਾਈਕਲ 'ਤੇ ਨਾ ਅਤੇ ਉਹ ਮੇਰੇ ਵੱਲ ਦੇਖਦਾ ਵਾ ਇੱਧਰੋਂ ਉਹਦੇ ਵੱਲ ਦੇਖਣ ਲੱਗ ਗਿਆ ਜੀ ਦੇਖਦੇ ਹਾਂ ਅੱਜ ਉਹ ਦੰਦਾਂ ਦਾ ਇਲਾਜ ਕਰਦਾ ਹੈ ਨਹੀਂ ਬਾਕੀ ਮੈਂ ਤੁਹਾਨੂੰ ਮੌਸਮ ਦੱਸਣਾ ਜੀ ਇੱਥੇ ਅੱਜ ਧੁੰਦ ਬਹੁਤ ਪਈ ਹੋਈ ਹੈ ਜਿਵੇਂ ਆਪਣੀ ਇੰਡੀਆ ਪੈਂਦੀ ਹੈ ਬਸ ਢਾਡੀ ਢਾਡਰੀ ਵਾਲੀ ਹੈ ਸਿੱਕੀ ਵੀ ਬਸ ਹੈਗਾ ਠੰਡ ਬਹੁਤ ਜ਼ਿਆਦਾ ਜੀ ਅੱਜ ਹੱਥਾਂ ਦੀ ਠੰਡ ਪੈਣੀ ਇਸ ਵਾਰ ਨਾ ਅਤੇ ਸਵਾਦ ਆਏਗਾ ਬਰਫ਼ ਪਈ ਬਰਫ਼ ਇਕੱਠੀ ਕਰਾਂਗੇ ਅਤੇ ਗੋਲਾ ਹੀ ਬਣਾਵਾਂਗੇ ਬਰਫ਼ ਮੇਂ ਇਹ ਧੁੰਦ ਪਈ ਇਹ ਮੈਂ ਦੱਸਣਾ ਤੁਹਾਨੂੰ ਅੱਗੇ ਜਾ ਕੇ ਇੱਥੇ ਲਾਲ ਹਰੀਆਂ ਵਰਦੀਆਂ ਪਾ ਖੜੇ ਬਾਕੀ ਇਹ ਮੌਸਮ 'ਚ ਧੁੰਦ ਪੈ ਗਈ ਆ ਮੈਂ ਛੇਤੀ ਚੱਲੀਏ ਬਸ ਆਉਣ ਵਾਲੀ 2 ਮਿੰਟਾਂ ਤੱਕ ਆਪਣੀ ਫਿਰ ਲੰਘੀ ਫਿਰ ਆਪਣੇ ਬੂਥੇ ਬਣ ਜਾਣੇ ਦੋਨਾਂ ਦੇ ਕਾਰਡ ਹੈਗਾ ਸੱਚ ਡਾਕਟਰ ਦਾ ਨਾ ਆਪਾਂ ਫੋਨ ਕਰਦੇ ਨੇ ਕਿ ਆਪਾਂ 5 ਮਿੰਟ ਲੇਟ ਆਉਣਾ ਜਿਹੜੇ ਹਰੀ ਵਰਦੀਆਂ ਪਾ ਖਿਲਾਰੇ ਨੇ ਅੱਜ ਨਾ ਸਕੂਲ ਡੇ ਵੀ ਅੱਜ ਨਾ ਸਕੂਲ ਸ਼ੁਰੂ ਹੋਏ ਨੇ ਬੱਚਿਆਂ ਦੇ ਅਤੇ ਇਹ ਸੜਕਾਂ ਨਾ ਸੜਕਾਂ ਪਾਰ ਕਰਾਉਂਦੇ ਨੇ ਜਿਵੇਂ ਕਿਸੇ ਨੇ ਇੱਥੇ ਆਪਾਂ ਖੜਾਂਗੇ ਉਹਨਾਂ ਸੜਕ ਪਾਰ ਕਰਾਉਣੀ ਹੈ ਅਤੇ ਉਹ ਦੇਖੋ ਉਹ ਕਰਦਾ ਇਹ ਸਪੈਸ਼ਲ ਡਿਊਟੀ ਲੱਗੀ ਹੁੰਦੀ ਉਹਨਾਂ ਦੀ ਨਾ ਸੜਕ ਪਾਰ ਕਰਾਉਣੇ ਉਹ ਦੇਖੋ ਉਹ ਕਰਾਉਣ ਲੱਗੀ ਹੈ ਉਹ ਦੇਖਿਆ ਨਾ ਮੌਸਮ ਨੇ ਤੇ ਅੱਜ ਹੱਥ ਕਰਾ ਤੀ ਕਿਉਂ ਜੀ ਠੰਡ ਵੀਰੇ ਜੈਕਟਾਂ ਗਲ ਜੈਕਟਾਂ ਮੇਰਾ ਖੁਸ਼ ਬਣਾਉਂਦਾ ਬਰਫੀ ਆਇਆ ਹੈ ਸਵਾਦ ਆਇਆ ਕਰੇਗਾ ਬਰਫ਼ ਇਕੱਠੀ ਕਰਿਆ ਕਰਾਂਗੇ ਜੀ ਮਾਰ ਕੇ ਖੁਰਚਣੇ ਮੌਸਮ ਵੈਸੇ ਮਾਮਾ ਵੈਸੇ ਕੱਲ੍ਹ ਲੱਗਦਾ ਨਹੀਂ ਸੀ ਇੰਨੀ ਠੰਡ ਪੈ ਜਾਏਗੀ ਹੈ ਨਾ ਇੱਕਦਮ ਹੀ ਪੈ ਗਈ ਜਿੱਦਾਂ ਨਹੀਂ ਬਸ ਆਪਣੀ ਬੱਸ ਆ ਗਈ ਹੈ 2 ਮਿੰਟ 2 ਮਿੰਟ ਨਹੀਂ ਆਇਆ ਆਏ ਤੇ ਦੀ ਬਸ ਮੀਟਿੰਗ ਰੂਮ 'ਚ ਬੈਠੇ ਹਾਂ ਕਿਉਂ ਆ ਰਹੇ ਅੱਜ ਕੀ ਕਹਿਣਾ ਚਾਹੋ ਡਾਕਟਰ ਬਾਰੇ ਮੈਨੂੰ ਬਰਡ ਫਲੂ ਦਾ ਕਿਹਨੂੰ ਇਹ ਕਮਰਾ ਸੋਹਣਾ ਬਣਾਇਆ ਬੈਠਣ ਵਾਸਤੇ ਮੇਰਾ ਦਿਲ ਕਰਦਾ ਠੀਕ ਹੋ ਜਾਣਾ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਵੀ ਹੈ ਤੁਹਾਡੇ ਬੁੱਕਸ ਵੀ ਨੇ ਤੁਹਾਡੇ ਟੋਇਸ ਨੇ ਉਹ ਟੋਇਸ ਪਏ ਕੁਰਸੀਆਂ ਨੇ ਕਬੋਰਾਂ ਨੇ ਪੱਥਰ ਰੱਖੇ ਮਾਮਾ ਮੁਰਗਾ ਲੈ ਜਾਈਏ ਤੁਸੀਂ ਮੁਰਗਾ ਖੜੇ ਹੋ ਸ਼ਾਮ ਬਣਾ ਕੇ ਨਾ ਪੈਦਾ ਹੀ ਮੁਰਗਾ ਥੱਲੇ ਘੜਾ ਤੇ ਆ ਘੜਾ ਤੇ ਮੈਂ ਲੈ ਜਾਣਾ ਜੀ ਛਿਆ ਉਹਦੀ ਫੀਲਿੰਗ ਮਾਰੇ ਰਾਜੇ ਵਾਲੀ ਵਧੀਆ ਚੀਜ਼ ਬਣਾਈ ਵੈਸੇ ਅਖਬਾਰ ਵਾਲੀ ਅਖਬਾਰ ਦੀ ਅਖਬਾਰ ਵਾਹ ਵਾਹ ਫਿਰ ਮਾਮਾ ਹੋਰ ਇਟਾਲੀਅਨ ਡਾਕਟਰ ਮਿਲ ਗਏ ਕਿੱਦਾਂ ਲੱਗਿਆ ਜੀ
ਕੀ ਕਹਿੰਦਾ ਡਾਕਟਰ? ਉਸਨੇ ਕਹਿੰਦਾ ਦਾੜ ਬਾਹ ਕਢਾਣੀ ਪੈਣੀ ਵੀਰ ਹੁਣ। ਵੀਰੇ ਮੈਂ ਪਹਿਲਾਂ ਕਿਹਾ ਸੀ ਨਾ ਦੰਦੀਆਂ ਕੱਢਣ ਦੇ ਨਾ, ਮੈਨੂੰ ਦੇਖ ਕੇ ਤੇਰੇ ਦੰਦ ਕਢਾਵਾਂਗਾ ਮੈਂ। ਇੱਦਾਂ ਹੀ ਹੈ ਘਰ, ਘਰ ਮੇਰਾ ਸਭ ਤੋਂ ਫੇਵਰੇਟ ਘਰ ਹੈਗਾ ਮੈਂ ਇੱਥੇ ਦਾ ਨਾ। ਇਹ ਵਾਲਾ ਕਦੇ ਜ਼ਿੰਦਗੀ ਹੋਈ ਇੱਦਾਂ ਦਾ ਘਰ ਪਾਵਾਂਗੇ ਆਪਾਂ ਵੀ ਇੰਡੀਆ ਨੂੰ ਨਾ। ਇੱਕ ਹੈ ਘਰ ਵੀ ਵਧੀਆ, ਇਹ ਪੂਰਾ ਹੈ ਮਾਮਾ ਘਰ ਨਾ, ਇੱਕ ਉਹ ਵਾਲਾ ਘਰ ਮਾਮਾ 43 ਨੰਬਰ, ਉਹ ਘਰ ਵੀ ਬੜਾ ਪਿਆਰਾ ਲੱਗਦਾ ਮੈਨੂੰ। ਪਰ ਇਹ ਘਰ ਦੀ ਜ਼ਿਆਦਾ ਦਹਿਸ਼ਤ ਹੈ ਮੈਨੂੰ, ਇੱਦਾਂ ਦਾ ਘਰ ਮੈਂ ਕਦੇ ਪਾਇਆ ਇੰਡੀਆ, ਇੱਦਾਂ ਦਾ ਘਰ ਪਾਉਂਦਾ ਮਾਮਾ। ਨਹੀਂ ਥੋੜ੍ਹਾ ਡਿਜ਼ਾਇਨ ਦਾ ਹੀ ਫਰਕ ਹੈ ਥੋੜ੍ਹਾ। ਅਸੀਂ ਦੂਸਰੇ ਡਾਕਟਰ ਕੋਲ ਪਹੁੰਚੇ, ਕਦੇ ਡਾਕਟਰ ਨੇ ਪ੍ਰੋਬਲਮ ਲੱਭ ਲਈ ਨਾ, ਹੁਣ ਦੂਸਰੇ ਡਾਕਟਰ ਨੇ ਨਵਾਂ ਬੋਲਿਆ, ਹੁਣ ਤਾਂ ਡਾਕਟਰ ਨਹੀਂ ਆਏ ਕੋਲੇ ਕੋਲੇ ਹੱਥ ਨਾਲ ਪੇਸ਼ ਕਰੀ ਦਿੰਦਾ ਮੈਂ ਖੁਸ਼ ਹੋ ਗਿਆ ਥੋੜ੍ਹਾ ਜੀ। ਵਧੀਆ ਹੀ ਉਹ ਬੰਦਾ ਹੈ ਨਾ, ਪਹਿਲਾਂ ਇਹ ਡਾਕਟਰਾਂ ਦੀ ਮੰਨਣ ਵਾਲੀ ਗੱਲ ਹੈ ਨਾ ਕਿ ਉਹਨੇ ਪ੍ਰੋਬਲਮ ਲੱਭੀ ਹੈ ਅਤੇ ਉਹਨੇ ਇਹ ਦੱਸਤਾ ਜੀ ਕਿ ਮੈਂ ਦੂਸਰੇ ਤੁਹਾਨੂੰ ਡਾਕਟਰ ਕੋਲ ਭੇਜ ਦਿੰਦਾ, ਜਿਹੜੀ ਇਹ ਪ੍ਰੋਬਲਮ ਹੈ ਇਹ ਅਸੀਂ ਇਲਾਜ ਮੇਰਾ ਕਰਕੇ, ਅਤੇ ਉਹਨੇ ਦੂਸਰੇ ਡਾਕਟਰ ਕੋਲ ਭੇਜ ਦਿੱਤਾ। ਅਤੇ ਜੇ ਕਿਧਰੇ ਸਾਡੇ ਹੁੰਦਾ ਤਾਂ ਉਹਨਾਂ ਕਹਿੰਦਾ ਨਹੀਂ ਨਹੀਂ ਆਪਾਂ ਉਹਨੇ ਕਰਦੇ ਨੇ, ਕੋਈ ਚੱਕਰ ਨਹੀਂ ਹੈ ਤੁਸੀਂ ਲੰਮਾ ਪਓ, ਕਿਉਂ ਸਹੀ ਕਰੇ ਨਾ ਇਹ ਬੰਦੇ ਬੰਦੇ ਦੀ ਜਾਣ ਨੂੰ ਜਾਣ ਸਮਝਦੇ ਨੇ, ਬੰਦੇ ਨੂੰ ਬੰਦਾ ਸਮਝਦੇ ਨੇ, ਪੈਸਾ ਨਹੀਂ ਸਮਝਦੇ ਜੀ ਨੀ। ਫਿਰ ਦੰਦ ਕੱਢਦੇ ਹੋਣੇ ਨਾ, ਫਿਰ ਬਣਾਉਣਾ ਜਿਹੜੀ ਸਵਾਦ ਹੈ ਕਹਿੰਦੇ ਦੰਦ। ਪ੍ਰੋਬਲਮ ਕੀ, ਦੰਦ ਭਰਾਇਆ ਸੀ 12 ਸਾਲ ਪਹਿਲਾਂ, ਅਤੇ ਹੁਣ ਦੰਦ ਵਿੱਚੋਂ ਟੁੱਟ ਗਿਆ ਹੈ ਨਾ, ਅਤੇ ਇਨਫੈਕਸ਼ਨ ਹੋ ਗਈ ਦੰਦ ਦੇ ਥੱਲੇ। ਬਾਕੀ ਸਾਡੇ ਘਰ ਦੇ ਨੇੜੇ ਹੀ ਹੈ ਜੀ, ਸਾਨੂੰ ਪਤਾ ਨਹੀਂ, ਗੁਆਂਢੀ ਸਾਡੇ ਤੇ ਤਕੜੇ ਡਾਕਟਰ ਨੇ, ਸਾਨੂੰ ਪਤਾ ਹੀ ਨਹੀਂ ਸੀ ਸਾਡੇ ਗੁਆਂਢੀ ਐਡੇ ਤਕੜੇ ਡਾਕਟਰ ਨੇ, ਜਿਹਦੇ ਲਈ ਪਹਿਲਾਂ ਇਹਨਾਂ ਕੋਲ ਜਾਣਾ ਸੀ, ਇਹਨਾਂ ਮੁੱਥੇ ਕੀ ਮਰਨ ਦੀ ਲੋੜ ਸੀ ਸਾਨੂੰ ਦੂਸਰਿਆਂ ਕੋਲ ਦੋ ਦਿਨਾਂ ਤੋਂ ਸਵੇਰੇ ਉੱਠ ਕੇ। ਹਾਂਜੀ, ਅਤੇ ਜਿੱਦਾਂ ਆਪਾਂ ਸਵੇਰੇ ਤੁਹਾਨੂੰ ਕਿਹਾ ਕਰਨਾ ਤੁਸੀਂ ਦੇਖਣਾ ਜਿਹੜੇ ਡਾਕਟਰ ਦੋ ਡਾਕਟਰਾਂ ਕੋਲ ਸੀਗੇ, ਅਤੇ ਦੋਵਾਂ ਡਾਕਟਰਾਂ ਵਿੱਚੋਂ ਫਿਰ ਜਿਹੜੇ ਸਾਡੇ ਨਾਲ ਦੇ ਗੁਆਂਢੀ ਸੀ ਡਾਕਟਰ, ਉਹਨਾਂ ਨੇ ਫਿਰ ਉਹਨਾਂ ਦੰਦ ਕੱਢਤਾ, ਕਿਉਂਕਿ ਉਹਨਾਂ ਨੇ ਇਨਫੈਕਸ਼ਨ ਹੋ ਗਈ ਸੀ ਯਾਰ ਦੇ, ਜੇ ਉਹ ਨਾ ਕਰਦੇ ਤਾਂ ਉਹ ਵਧੀ ਜਾਣੀ ਸੀ, ਦਰਦ ਵਧੀ ਜਾਣੀ ਸੀ, ਅਤੇ ਉਹਨਾਂ ਨੂੰ ਹੁਣ ਕਰਤਾ ਜੀ ਆਪਾਂ ਦੰਦ ਜੜ ਸੀ ਜਿਹੜੀ ਫਸਟ ਜੜ ਸੀ ਉਹ ਕਢਾ ਦਿੱਤੀ, ਅਤੇ ਆਪਣਾ ਅੱਜ ਇੱਕ ਆਇਆ ਪੈਕ 'ਤੇ ਦੇਖਦੇ ਹਾਂ ਕੀ ਹੈ ਅਨਬੋਕਸਿੰਗ ਕਰਕੇ। ਹੈਂ ਇਹ ਆਇਆ ਸੁਪਰੀਮ ਵਾਲੂ, ਵੈਸੇ ਸੁਪਰੀਮ ਦਾ ਕੁਛ ਔਡਰ ਕੀਤਾ ਸੀ ਆਪਾਂ ਦੱਸਣਾ ਨਹੀਂ, ਅਤੇ ਅਨਬੋਕਸਿੰਗ ਕਰਨੀ ਹੈ ਆਪਾਂ ਵੀ ਵੇਚਣ ਵਾਸਤੇ ਲਿੱਤੀ ਹੈ, ਮੈਂ ਇੰਨਾ ਸ਼ੌਕ ਨਹੀਂ ਆਈ ਕੱਪੜੇ ਕੁੱਪੜਿਆਂ ਦਾ, ਅਤੇ ਆਪਾਂ ਵੇਚਣ ਵਾਸਤੇ ਲਿੱਤੀ ਹੈ ਸਪਰੀਮ ਐਸ ਲੋਗੋ ਦੀ, ਅਤੇ ਇਹ ਆਪਣਾ ਇੱਕ ਤਰ੍ਹਾਂ ਦਾ ਸ਼ੈਡ ਬਿਜ਼ਨਸ ਸੀ ਇੱਥੇ ਬਿਜ਼ਨਸ ਪੈਸੇ ਬਣਾਉਣ ਵਾਸਤੇ, ਅਤੇ ਕਰੀ ਦੀਆਂ ਬਸ ਕਲੂਣਾ ਹੀ ਨਹੀਂ ਖਰੀਦ ਲਈ ਦਾ ਅੱਗੇ ਵੇਚ ਲਈ ਹੋਈ ਵਪਾਰੀ ਬਣੇ ਆ ਬਿਜ਼ਨਸਮੈਨ, ਜੇ ਨਾ ਵੀ ਕੀ ਫਿਰ ਆਪਾਂ ਆਪ ਪਾਵਾਂਗੇ। ਅਤੇ ਸਪਰੀਮ ਬ੍ਰਾਂਡ ਮੈਨੂੰ ਵਧੀਆ ਲੱਗਦਾ ਜੀ,
ਸੁਪਰੀਮ ਮੇਰਾ ਮੰਦੀ ਮਨਪਸੰਦ ਬ੍ਰਾਂਡ ਵਿੱਚ ਵੇਖੇ ਅਤੇ ਮੈਂ ਪਹਿਲੀ ਹੁੱਡੀ ਖਰੀਦੀ ਸੁਪਰੀਮ ਦੀ ਟੀ ਸ਼ਰਟ ਨੂੰ ਖਰੀਦਿਆ ਸੀ ਬਾਕੀ ਵਧੀਆ ਹੋਇਆ ਕੁਆਲਿਟੀ ਅਤੇ ਹਾਲੇ ਟੋਪੀ ਤਾਂ ਨਹੀਂ ਹੁੰਦਾ ਜੀ ਮੈਂ ਖੋਲੀ ਇੱਥੇ ਆਪਾਂ ਕੁਛ ਵੀ ਦੇਖੋ ਜੀ ਕੁਦਰਤ ਦੇ ਰੰਗਾਂ ਦਾ ਕੋਈ ਨਹੀਂ ਪਤਾ ਹੈ ਨਾ ਜੀ ਠੀਕ ਆ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੁਦਰਤ ਦੇ ਰੰਗਾਂ ਕੋਈ ਨਹੀਂ ਪਤਾ ਅੱਜ ਦੇਖੋ ਫਿਰ ਕਿੰਨੀ ਧੁੱਪ ਚੜ ਗਈ ਪਿੱਛੇ ਸੂਰਜ ਸਵੇਰੇ ਧੁੰਦ ਸੀ ਅਤੇ ਹੁਣ ਕਿੰਨੀ ਕੜਕ ਕੇ ਧੁੱਪ ਚੜੀ ਹੈ ਅਤੇ ਦਿਲ ਕਰਦਾ ਕਿ ਪੈ ਜਾਈਏ ਲੰਮਾ ਬਸ ਉੱਥੇ ਨਾ ਇੰਨੀ ਪਿਆਰੀ ਧੁੱਪ ਚੜੀ ਹੈ ਜਿਵੇਂ ਆਪਣਾ ਮਾਰਚ 'ਚ ਹੁੰਦੀ ਹੈ ਜਾਂ ਜਦੋਂ ਆਪਣੇ ਝੋਨੇ ਦੀ ਵਢਾਈ ਹੁੰਦੀ ਹੈ ਮਾਊਵੇਂ ਦੀ ਧੁੱਪ ਚੜੀ ਇੱਥੇ ਮੱਠੀ ਮੱਠੀ ਹਵਾ ਚੱਲਦੀ ਹੋਈ ਠੰਡ ਹੈ ਥੋੜ੍ਹੀ ਜਿਹੀ ਅਤੇ ਲੈ ਕੇ ਕੋਈ ਲੋਈ ਅਤੇ ਸੋ ਜਾਈਏ ਬਸ ਅਤੇ ਇੱਥੇ ਆਪਾਂ ਵੀਡੀਓ ਦਾ ਕਰਨੇ ਜੀ ਅੰਤ ਐਂਡ ਅਤੇ ਬਸ ਇਹੀ ਹੈ ਕਿ ਤੁਸੀਂ ਉਹ ਪਿਆਰ ਕਰਦੇ ਵੀਡੀਓ ਨੂੰ ਦੇਖਦੇ ਹੋ ਜਿਹੜੇ ਕਮੈਂਟ ਵੀ ਕਰਦੇ ਨੇ ਮੇਰੇ ਵੀਰ ਅਤੇ ਜਿਹੜੇ ਲਾਈਕ ਕਰਦੇ ਨੇ ਵੀਡੀਓ ਨੂੰ ਉਹ ਵੀ ਮੈਂ ਬਹੁਤ ਮਿਹਰਬਾਨੀ ਬਾਕੀ ਇੱਦਾਂ ਹੀ ਲਾਈਕ ਕਮੈਂਟ ਕਰੋ ਜੀ ਜੋ ਵੀ ਤੁਹਾਨੂੰ ਦਿਲ ਚ ਆਉਂਦਾ ਲਿਖ ਸਕਦੇ ਹੋ ਜੀ ਕੋਈ ਮਾੜਾ ਲਿਖ ਸਕਦੇ ਹੋ ਚੰਗਾ ਲਿਖ ਸਕਦੇ ਹੋ ਕੋਈ ਗੱਲ ਨਹੀਂ ਏਡੀ ਅਤੇ ਲਾਸਟ 'ਚ ਇਹੀ ਕਹਾਂਗਾ ਜੀ ਅਤੇ ਲਾਈਕ ਕਰਿਓ ਕਮੈਂਟ ਕਰਿਓ ਅਤੇ ਪ੍ਰੈਸ ਦਾ ਬੈਲ ਆਈਕਨ ਤਾਂ ਜੋ ਤੁਸੀਂ ਸਾਡੀ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ ਮੈਂ ਬਹੁਤ ਤੁਹਾਡਾ ਧੰਨਵਾਦੀ ਹਾਂ ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ ਰੱਬ ਰੱਖਾ ਜੀ।